ਤੁਸੀਂ ਭਾਜੀ ਹੁਣੇ ਹੁਣੇ ਫਿਲਮ ਖਤਮ ਹੋਈ ਹੈ ਤੇ ਫਿਲਮ ਨੂੰ ਦੇਖ ਕੇ ਤੁਹਾਡੀਆਂ ਅੱਖਾਂ ਨਮ ਨੇ ਸਾਡੇ ਵੱਲ ਤਾਂ ਪਾਸ ਹੈ ਮੂਵੀ 100% ਜ਼ਿੰਦਗੀ ਸਫਲ ਲੱਗਦੀ ਹੈ ਹੁਣ ਤਾਂ ਹੁਣ ਕੋਈ ਚੱਕਰ ਹੀ ਨਹੀਂ ਹੁਣ ਚਾਹੇ ਅੱਗੇ ਕੁਛ ਹੋਵੇ ਨਾ ਹੋਵੇ ਇਹੋ ਜਿਹੀ ਫਿਲਮ ਬਾਰੇ ਸੋਚਣਾ ਸਭ ਤੋਂ ਪਹਿਲਾਂ ਕਿ ਇੱਕ ਇੱਕ ਮਤਲਬ ਸਲੂਟ ਵਾਲੀ ਗੱਲ ਹੁੰਦੀ ਹੈ ਜਦੋਂ ਆਪਾਂ ਡੇ 1 ਤੋਂ ਸ਼ੁਰੂ ਕਰਦੇ ਹਾਂ 500 ਕਿੰਨੇ ਸਟਾਰ ਦੇਣਾ ਚਾਹੋ ਮੈਂ ਤਾਂ 500 ਦਊਂਗਾ ਔਰ ਸਾਰਿਆਂ ਨੂੰ ਕਹੂੰਗਾ ਕਿ ਤੁਸੀਂ ਜ਼ਰੂਰ ਆ ਕੇ ਫਿਲਮ ਦੇਖੋ ਦੇਖਣ ਵਾਲੀ ਚੀਜ਼ ਹੈ ਚਲਾ ਗਿਆ ਅਰੇ ਨਹੀਂ ਬਚਣਾ ਜਿਵੇਂ ਦਾ ਤੂੰ ਹੈ ਜਿੱਦਾਂ ਦਾ ਤੂੰ ਹੈ ਮੈਂ ਤੇਰੇ ਨਾਲ ਹਾਂ Manu and you're watching Google Bollywood Light Camera Action ke naye episode mein aap sabhi ka swagat hai to aaj main aa chuki hu Punjabi movie yani Tunka Tunka ke premiere par to aaiye main dikhati hu aapko kitni hoti hai aaj masti aur kitna hota hai aaj ke premiere mein dhamaal to aaiye follow me ਹੌਸਲਾ ਬਹੁਤ ਵੱਧਦਾ ਜੀ ਕਿਉਂਕਿ ਇੱਦਾਂ ਹੋ ਜਾਂਦਾ ਕਿ ਟੈਕਨੀਕਲੀ ਐਟਲੀਸਟ ਸਾਡੀ ਜਿਹੜੀ ਮੂਵੀ ਆ ਇਹਦਾ ਮਤਲਬ ਐਪਰੀਸ਼ੀਏਟ ਕੀਤੀ ਗਈ ਆ ਨਾ ਟੈਕਨੀਕਲੀ ਤਾਂ ਅਸੀਂ ਸਾਊਂਡ ਹੈਗੇ ਆ ਬਾਕੀ ਜਦੋਂ ਆਡੀਅੰਸ ਨੇ ਆਡੀਅੰਸ ਦੱਸੂਗੀ ਤਾਂ ਸਰ ਮੇਰਾ ਲਾਸਟ ਕੁਐਸਚਨ ਆਪਸੇ ਇਹ ਹੈ ਕਿ ਆਪਕਾ ਆਲ ਓਵਰ ਐਕਸਪੀਰੀਅੰਸ ਕੈਸਾ ਰਹਾ ਹੈ ਔਰ ਆਗੇ ਆਪ ਐਸੀ ਮੂਵੀਜ਼ ਕਰਤੇ ਰਹੇਂਗੇ ਜਾਂ ਫਿਰ ਨਹੀਂ ਔਰ ਆਪਕੇ ਫੈਨਸ ਕੇ ਲਈ ਆਪ ਕਿਆ ਮੈਸੇਜ ਦੇਣਾ ਚਾਹੇਂਗੇ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਜੀ ਜਦੋਂ ਇੰਨਾ ਵਧੀਆ ਰਿਸਪੌਂਸ ਪੋਸਟਰਸ ਤੋਂ ਹੀ ਮਿਲਣਾ ਸ਼ੁਰੂ ਹੋ ਜਾਵੇ ਅੱਜ ਫਸਟ ਡੇ ਆ ਅੱਜ ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ ਤੇ ਕਿਉਂ ਨਹੀਂ ਕਰਾਂਗੇ ਇਦਾਂ ਦੇ ਪ੍ਰੋਡਕਟ ਹੋਰ ਵੀ ਕਰਾਂਗੇ ਜ਼ਰੂਰ ਔਰ ਆਪਕੇ ਫੈਨਸ ਕੇ ਲਈ ਛੋਟਾ ਸਾ ਮੈਸੇਜ ਦੇ ਦਿਓ ਇਹੀ ਵੀ ਅੱਜ ਮੂਵੀ ਰਿਲੀਜ਼ ਹੋ ਗਈ ਆ ਤੇ ਹੁਣ ਲੱਗੀ ਰਹਿਣੀ ਆ ਬਸ ਪਹੁੰਚਦੇ ਰਹਿਣ ਥੀਏਟਰਸ ਦੇ ਵਿੱਚ ਹੁਮ ਹੁਮ ਆ ਕੇ ਥੈਂਕ ਯੂ ਸੋ ਮਚ ਸਰ ਆਪਸੇ ਮਿਲ ਕੇ ਕਾਫੀ ਅੱਛਾ ਲਗਾ ਔਰ ਹਮ ਵਿਸ਼ ਕਰਦੇ ਕਿ ਆਪਕੀ ਇਸ ਮੂਵੀ ਕੋ ਔਰ ਵੀ ਜ਼ਿਆਦਾ ਲਾਈਕ ਕੀਆ ਜਾਏ ਜੀ ਮੇਰਾ ਸੁਪਨਾ ਹੈ ਕਿ ਮੈਂ ਅੱਗੇ ਨਿਕਲਣਾ ਹੈ ਇਸ ਟ੍ਰੇਨ ਤੋਂ ਵੀ ਤੇ ਇਸ ਦੁਨੀਆ ਤੋਂ ਵੀ चुके हैं तुनका तुनका के छोटे से लीड आर्टिस्ट यानी फतेह के पास तो आइए फतेह से करते हैं बात उन्हें कैसा लगा मूवी में काम करके तो फतेह मूवी के लिए आपको कैसे अप्रोच किया गया मूवी के लिए मुझे आया मतलब ऑडिशन तो नहीं हुआ था बट मुझे कहा कि ऐसे ऐसे ये मूवी 3 सालों से प्रोजेक्ट स्टार्ट है तो इसमें आपने हरदीप गरेवाल जी के बचपन का करेक्टर करना है उस टाइम जो तुनका तुनका सॉन्ग था वो भी आया था उनका तो उन्होंने कहा कि उस टाइप का ही कोई मूवी है मतलब जैसे उसमें भी दिखाया गया कि कैसे वर्कआउट करा है उन्होंने तो फिर मतलब ऐसे हमारी सिलेक्शन हुई तो फतेह आपका क्या एक्सपीरियंस रहा उस ड्यूरेशन में जब आपने उसकी शूटिंग को कंप्लीट किया शूटिंग पहले मेरा फर्स्ट डे था तब मतलब वर्कशॉप होती थी हमारी महीने पहले तो फर्स्ट डे साइकिलिंग का ही शूट किया था सबसे पहले तो मुझे वो थोड़ा डिफ़िकल्ट लगा क्योंकि जो उसने साइकिल चलानी होती है वो सीखी थी चलानी वो थोड़ी एक टाइम पे जाके डिफरेंट हो जाती है सबसे तो उसमें थोड़ा है तो मतलब बाकी बहुत ही बढ़िया बॉन्डिंग थी सारी सारे सेट की फैमिली की तरह एक बॉन्ड था और मतलब बड़े प्यार से समझाते थे सर अगर कोई भी गलती हो जाती थी जैसा कि आपने कहा कि आपको बहुत ज़्यादा डिफ़िकल्ट लगा फिर उन चीज़ों को आपने कितनी आसानी से मैनेज किया बस मैं सोचता ही नहीं था कि डिफिकल्ट है बस कर दिया
एक आपका सीन है जिसमें आप साइकिल चला रहे हैं और आपने कहा है कि इस ट्रेन से मैं एक दिन जरूर आगे निकलूंगा और इस दुनिया से भी, तो वो वाली जो चीज़ थी क्या वो आप रियल लाइफ में भी फील करते हैं? जी बिल्कुल, ये जो लाइन है इसका मतलब यही है कि मैंने इस दुनिया से आगे जाना है, कि ये ट्रेन तो बहुत छोटी चीज़ है, मुझे इस दुनिया को जीतना है। तो मेरा लाइफ में भी मोटिव यही है कि ये छोटे मोटे काम मतलब बहुत कर लिए, बस दुनिया को जीतना है। हरदीप गेरवाल जी जो कि इतना बड़ा नाम है, फिर भी आपने उनका एक करेक्टर निभाया और आपको काफ़ी ज़्यादा पसंद भी किया जा रहा है, तो क्या आप सोच रहे हैं कि आगे भी आप पंजाबी इंडस्ट्री में ऐसे ही काम करते रहेंगे? जी बिल्कुल, अगर मौके मिलते रहे तो हम ऐसे ही काम करेंगे। हमारी ऑडियंस के साथ एक बार लास्ट टाइम अपना एक एक्सपीरियंस शेयर कर दीजिए या वो पार्ट शेयर कर दीजिए जो मूवी का आपको सबसे ज़्यादा पसंद है। मुझे एक पार्ट था जिसमें मैंने ट्रेन के साथ साइकिल चलानी थी, तो वो पार्ट मेरा सबसे फेवरेट था, क्योंकि उसमें जैसे ट्रेन के साथ स्पीड मैच करनी थी, क्योंकि उस टाइम ट्रेन जो थी वो काफ़ी टाइम बाद आती थी, तो उसका जो स्पीड और डिस्टेंस है वो मेंटेन करके चलना पड़ता था और बेस्ट शॉट देना पड़ता था, तो इसमें मतलब काफ़ी बढ़िया लगा। और जैसे नेक्स्ट डे होता रहा शूट में, तो एक अलग मतलब चुनौती आती गई सामने। थैंक यू फतेह, थैंक यू सो मच, और आपका किरदार बहुत ही अच्छा है और मैं ये विश करती हूँ कि आगे भी आपके करियर को इतनी हाइक्स मिलती है। थैंक यू। मूवी का इंटरवल हो चुका है, तो आइए स्टारकास्ट से बात करते हैं कि उनको कैसा लग रहा है। तो सबसे पहले मैम, मैं आपके पास आना चाहूंगी, आज आप बहुत ही सुंदर लग रहे हो और आपका जो रोल है वो मुझे बहुत पसंद आया, तो आपको जब इस रोल के लिए अप्रोच किया गया तो आपको कैसा लगा? थैंक यू सो मच फॉर द कॉम्प्लीमेंट। मैनू ऑब्वियसली बहुत खुशी हुई जब मैंने इस रोल लिए अप्रोच किया गया, बट उस तो भी ज़्यादा खुशी हुई जब मैं इस फिल्म की स्क्रिप्ट पढ़ी, सारा स्क्रीन प्ले पढ़िया। दैट वॉज लाइक वन ऑफ द टर्निंग पॉइंट्स कि मैंने वो फिल्म के नाल एक्चुअली मैं दिल तो जुड़ गई सी उस टाइम के उत्ते। आई एम वेरी प्राउड दैट आई कुड बी अ पार्ट ऑफ स्टोरी दैट इज सो वेल रिटन एंड सो वेल डायरेक्टेड। थैंक यू मैम। सर मैं आपके पास आना चाहूँगी कि जो आपका रोल है मुझे बहुत ज़्यादा पसंद है और मुझे लगता है जब मूवी चल रही थी तो सबसे पहली ताली मैंने ही बजाई होगी, लेकिन आपको ऑडियंस का रिस्पॉन्स कैसा लगा? चलो पहला तो शुक्रिया जी, जो तुम मैं सुनिया सी ताड़ियाँ बजदियाँ तो थैंक यू सो मच। बाकी ऑडियंस का रिस्पोंस वधिया आ रहा जी, फर्स्ट शो तो ही बहुत वधिया आ रहा। तुसी दसो थानू खुशी हुई इंटरवल तक? बहुत अच्छा लगी सर मुझे तो मूवी। ये मूवी बनाने का आइडिया आपको कहाँ से आया और आपको कैसा लगा कि मतलब हरदीप सर इसके लिए मतलब फिट हो सकते हैं? आइडिया वैसे है मेरा नहीं, ये आइडिया हैगा जी है जे डेविन दा, जिन्हां दी स्टोरी है। उस तो बाद इनू होर तरीके नाल लिखिया इहदे डायलॉग ते स्क्रीन प्ले ओ खुद हरदीप भाई दे सीगे, ते मैं तो इस तो बाद आया ना ये विच, फिर अगे डिस्कशन चलती रही। असी चुने जी, इन्होंने सानू नहीं चुने। थैंक यू सर। एक मैसेज जो आप अपनी ऑडियंस को देना चाहेंगे? यही कहूँगा जी भी जिन्हें जिन्होंने हुण तक मूवी देख ली थैंक यू सो मच, ते जेडे उन्होंने रिव्यूज़ ने जिदा के भी ने वो अपने आस पास अपने फ्रेंड्स अपने फैमिली नू कन्वे जरूर करना। ਅਤੇ ਆਪਦੇ ਜੈਨੂਅਨ ਰਿਵਿਊਜ਼ ਆਪਦੇ ਫਰੈਂਡਸ ਨੂੰ ਆਪਦੇ ਫੈਮਿਲੀ ਨੂੰ ਆਪਦੇ ਰਿਲੇਟਿਵਸ ਨੂੰ ਕਨਵੇ ਕਰੋ, ਐਂਡ ਜੇ ਤੁਹਾਨੂੰ ਸੱਚੀ ਮੂਵੀ ਪਸੰਦ ਆਈ ਹੈ ਤਾਂ ਵੱਧ ਤੋਂ ਵੱਧ ਥੀਏਟਰਸ ਦੇ ਵਿੱਚ ਪਹੁੰਚੋ ਅਤੇ ਇਹਨੂੰ ਦੇਖੋ। ਮੂਵੀ ਨਾ ਪਸੰਦ ਆਉਣੇ ਦਾ ਤਾਂ ਮੈਮ ਸਵਾਲ ਹੀ ਨਹੀਂ ਉੱਠਦਾ, ਕਿਉਂਕਿ ਮੂਵੀ ਜੈਨੂਅਨਲੀ ਬਹੁਤ ਅੱਛੀ ਹੈ। ਬਸ ਜਿਨ੍ਹਾਂ ਨੇ ਦੇਖ ਲਈ ਉਹ ਅੱਗੇ ਹੋਰ ਦੱਸ ਦੇਣ ਜਿਨ੍ਹਾਂ ਨੂੰ ਵਧੀਆ ਲੱਗੀ, ਅਤੇ ਜਿਨ੍ਹਾਂ ਨੇ ਨਹੀਂ ਦੇਖੀ ਉਹ ਕੱਲ੍ਹ ਜਾਂ ਪਰਸੋਂ ਆ ਕੇ ਦੇਖ ਸਕਦੇ ਹਾਂ ਜਦੋਂ ਉਹਨਾਂ ਟਾਈਮ, ਪਰ ਜ਼ਰੂਰ ਦੇਖਣ। ਥੈਂਕ ਯੂ ਸੋ ਮਚ। ਤੁਸੀਂ ਭਾਅ ਜੀ ਹੁਣੇ ਹੁਣੇ ਫਿਲਮ ਖਤਮ ਹੋਈ ਹੈ,
ਤੇ ਫਿਲਮ ਨੂੰ ਦੇਖ ਕੇ ਤੁਹਾਡੀਆਂ ਅੱਖਾਂ ਨਮ ਨੇ ਕੀ ਕਹਿਣਾ ਚਾਹੋਗੇ ਬੇਸਿਕਲੀ ਸਾਡਾ ਭਰਾ ਹੈ ਨਾ ਮੈਂ ਦੇਖਿਆ ਹੋਇਆ ਇਹਨੂੰ ਵੀ ਇਹਨੇ ਕਿੰਨੀ ਹਾਰਡ ਵਰਕ ਕੀਤੀ ਆ ਮੈਨੂੰ ਉਹ ਚੀਜ਼ਾਂ ਨਾਲ ਆਪਣੀ ਇਮੋਸ਼ਨਲ ਜਿਹੜੇ ਬੰਦੇ ਨਾਲ ਆਪਾਂ ਅਟੈਚਮੈਂਟ ਹੋਵੇ ਅਤੇ ਅਬ ਮੈਂ ਦੇਖਿਆ ਹੋਵੇ ਅੱਖੀਆਂ ਨਾ ਵੀ ਇਹਨੇ ਕਿੰਨਾ ਕੁਛ ਕੀਤਾ ਤਾਂ ਕਰਕੇ ਆ ਅਤੇ ਉਹ ਸਾਡੇ ਭਰਾ ਦੀ ਪਹਿਲੀ ਫਿਲਮ ਆ ਉਹ ਇੱਕ ਆਊਟ ਫੀਲ ਹੁੰਦਾ ਸਾਂ ਤੁਸੀਂ ਆਪਦੇ ਟਾਈਮ 'ਚ ਮਤਲਬ ਜਿਹੜੀਆਂ ਆਲਮੋਸਟ ਜਿਹੜੀਆਂ ਫਿਲਮਾਂ ਕੀਤੀਆਂ ਸਾਰੀਆਂ ਇੱਕ ਮੈਸੇਜ ਛੱਡ ਕੇ ਜਾਂਦੀਆਂ ਨੇ ਔਰ ਜਿਹੜਾ ਹਰਦੀਪ ਦਾ ਜਿਹੜਾ ਟਰਾਂਸਫੋਰਮ ਇਹਦੇ 'ਚ ਦਿਖਾਇਆ ਗਿਆ ਹਰਦੀਪ ਨੇ ਪਹਿਲਾਂ ਵੀ ਜਿਹੜੀ ਚੀਜ਼ਾਂ ਕੀਤੀਆਂ ਨੇ ਉਹ ਐਜ਼ ਅ ਟਰਾਂਸਫੋਰਮ ਕੀਤੀਆਂ ਨੇ ਮਤਲਬ ਬਾਏ ਹਾਰਟ ਕਿੰਨਾ ਕਿੱਦਾਂ ਫੀਲ ਕਰਦੇ ਹੋ ਕਿ ਇੱਕ ਜਿਹੜੇ ਆਰਟਿਸਟ ਨੂੰ ਇੱਕ ਚੀਜ਼ ਨੂੰ ਪ੍ਰਜੈਂਟ ਕਰਨ ਵਾਸਤੇ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਆ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ ਮਤਲਬ ਜਦੋਂ ਤੁਸੀਂ ਇੱਦਾਂ ਦਾ ਕਨਸੈਪਟ ਕਰ ਰਹੇ ਹੋ ਸਾਡੀਆਂ ਆਪਦੀਆਂ ਮੂਵੀ ਜਿਵੇਂ ਸਰਦਾਰ ਮੁਹੰਮਦ ਸੀਗੀ ਉਹਦੇ ਵਿੱਚ ਮੈਨੂੰ ਆਪ ਪਤਾ ਮੈਂ ਇਮੋਸ਼ਨਲੀ ਬਹੁਤ ਉਹ ਤੋਂ ਬਾਅਦ ਵੀਕ ਹੋ ਗਿਆ ਹੈ ਨਾ ਅਤੇ ਉਹ ਤੋਂ ਬਾਅਦ ਜਦੋਂ ਕੋਈ ਵੀ ਤੁਸੀਂ ਮੂਵੀ ਕਰਦੇ ਜਿਵੇਂ ਇਹਦੇ ਵਿੱਚ ਤਾਂ ਹਰਦੀਪ ਦਾ ਐਕਸਟ੍ਰੀਮ ਲੈਵਲ ਦਾ ਟਰਾਂਸਫਰਮੇਸ਼ਨ ਆ ਅੱਜ ਤੱਕ ਪੰਜਾਬੀ ਹਿਸਟਰੀ ਦੇ ਵਿੱਚ ਇੱਦਾਂ ਦਾ ਟਰਾਂਸਫਰਮੇਸ਼ਨ ਨਹੀਂ ਆ ਵੀ ਉਹਦੇ ਵਿੱਚ ਜਿਹਦੇ ਵਿੱਚ ਆਪਾਂ ਹਫ਼ਤਾ ਹਫ਼ਤਾ ਲੂਣ ਤੱਕ ਨਾ ਖਾਧਾ ਹੋਵੇ ਮੈਂ ਦੇਖਿਆ ਇਹਨੂੰ ਪਾਣੀ ਤੱਕ ਛੱਡਿਆ ਸੀ ਤਿੰਨ ਤਿੰਨ ਦਿਨ ਦਾ ਜਦੋਂ ਆਹ ਸ਼ੂਟ ਕਰ ਚੱਲਦਾ ਸੀ ਕਿਉਂਕਿ ਮੈਂ ਪ੍ਰੈਕਟੀਕਲੀ ਦੇਖਿਆ ਹੋਇਆ ਇਹ ਇਕੱਲਾ ਇਹ ਨਹੀਂ ਆਪਾਂ ਨੂੰ ਫਿਲਮ 'ਚ ਦੇਖਿਆ ਪਾਰਟ ਵੀ ਬਹੁਤ ਈਜ਼ੀ ਹੋ ਜਾਂਦਾ ਕਦੇ ਆਪਾਂ ਇੱਕ ਦਿਨ ਰੋਟੀ ਛੱਡ ਕੇ ਦੇਖੀਏ ਪਤਾ ਲੱਗਦਾ ਬਹੁਤ ਜ਼ਿਆਦਾ ਮਿਹਨਤ ਕਰੀ ਹੋਈ ਆ ਹਰਦੀਪ ਨੇ ਇਹ ਡੈਡੀਕੇਸ਼ਨ ਨੈਕਸਟ ਲੈਵਲ 'ਤੇ ਠੋਕਰ ਤੋਂ ਲੈ ਕੇ ਹਰਦੀਪ ਨੇ ਹਮੇਸ਼ਾ ਹੀ ਬਹੁਤ ਜ਼ਿਆਦਾ ਕੀਤਾ ਤਰਸੀਮ ਜੀ ਸਰ ਫਿਲਮ ਨੂੰ ਕਿੰਨੇ ਸਟਾਰ ਦੇਣਾ ਚਾਹੇਗਾ ਮੈਂ ਤਾਂ 5 out of 10 ਦਊਂਗਾ ਕਿਉਂਕਿ ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗੀ ਕਿਉਂਕਿ ਬਹੁਤ ਟੱਚਿੰਗ ਆ ਸਾਰਾ ਵਧੀਆ ਬਹੁਤ ਵਧੀਆ ਲੋਕਾਂ ਵਾਸਤੇ ਇੱਕ ਮੈਸੇਜ ਜ਼ਰੂਰ ਸਾਰੇ ਜਣੇ ਦੇਖੋ ਜਿਹੜੇ ਹੁਣ ਮਸਾਂ ਥੀਏਟਰ ਖੁੱਲ੍ਹੇ ਆ ਮਸਾਂ ਜ਼ਿੰਦਗੀ ਨੋਰਮਲ ਹੋਣ ਲੱਗੀ ਆ ਸਭ ਤੋਂ ਪਹਿਲਾਂ ਤੰਦਰੁਸਤ ਰਹੋ ਅਤੇ ਜ਼ਰੂਰ ਸਮਾਂ ਕੱਢ ਕੇ ਦੇਖੋ ਫਿਰ ਤੁਸੀਂ ਤੁਹਾਡੀ ਇੱਕ ਅਗਲੀ ਫਿਲਮ ਆ ਰਹੀ ਹੈ ਉਹਦੇ ਬਾਰੇ ਕੁਛ ਕਹਿਣਾ ਚਾਹੋਗੇ ਆਪਦੇ ਫੈਨਸ ਨੂੰ ਜੀ 2 ਫਿਲਮਾਂ ਆਲਰੇਡੀ ਰੈਡੀ ਨੇ ਅਤੇ ਹੁਣ ਚਲੋ ਬਾਬਾ ਰੱਖੇ ਸੁੱਖ ਅਤੇ ਹੁਣ ਜਲਦੀ ਜਲਦੀ ਸਾਰਿਆਂ ਦੀਆਂ ਫਿਲਮਾਂ ਆਉਣ ਸਾਡੀਆਂ ਵੀ ਆਉਣ ਸਾਰੇ ਕਲਾਕਾਰਾਂ ਦੀਆਂ ਆਉਣ ਬਹੁਤ ਮਿਹਨਤ ਨਾਲ ਸਾਰੀਆਂ ਟੀਮਾਂ ਰੈਡੀ ਕਰਦੀਆਂ ਨੇ ਮੂਵੀਜ਼ ਹਰਦੀਪ ਤਰਸੀਮ ਜਸਰ ਦੀਆਂ ਅੱਖਾਂ ਨਾਮ ਸੀ ਤੁਹਾਡੀਆਂ ਵੀ ਅੱਖਾਂ ਨਾਮ ਨੇ ਇੱਦਾਂ ਦਾ ਇੱਕ ਕਰੈਕਟਰ ਜਿਹੜਾ ਆਪਦੇ ਆਪ 'ਚ ਇੱਕ ਬਹੁਤ ਵਜਨੀ ਪਹਿਲਾਂ ਇੱਕ ਕੰਡੀਸ਼ਨ 'ਚ ਆਉਣਾ ਫਿਰ ਜਾਣਾ ਦੁਬਾਰਾ ਫਿਰ ਉਹਨੂੰ ਪਰਸਿਊ ਕਰਨਾ ਮਾਂ ਦਾ ਸੁਪਨੇ ਅਚਾਣਾ ਆਪਦੇ ਆਪ 'ਚ ਕਿੰਨਾ ਮਤਲਬ ਅੰਦਰੋਂ ਕਿੱਦਾਂ ਦਾ ਫੀਲ ਕਰ ਰਹੇ ਹੋ ਖੁਸ਼ੀ ਫੀਲ ਹੁੰਦੀ ਹੈ ਹੁਣ ਤਾਂ ਸੈਟਿਸਫੈਕਸ਼ਨ ਫੀਲ ਹੁੰਦੀ ਆ ਕਿ ਜਿਹੜਾ ਸੁਪਨਾ ਸੀ ਪੂਰਾ ਹੋ ਗਿਆ ਸਾਡਾ ਸੁਪਨਾ ਪੂਰਾ ਹੋ ਗਿਆ ਹੁਣ ਹਰਦੀਪ ਨੇ ਪਹਿਲਾਂ ਵੀ ਜਿੰਨੇ ਵੀ ਕਰੈਕਟਰ ਕੀਤੇ ਨੇ ਬਹੁਤ ਹਾਰਡ ਟਰਾਂਸਫਾਰਮੇਸ਼ਨ ਹੁੰਦੀ ਹੈ ਔਰ ਜਿੱਦਾਂ ਤਰਸੀਮ ਨੇ ਦੱਸਿਆ ਕਿ 3-3 ਦਿਨ ਖਾਣਾ ਛੱਡਿਆ ਪੀਣਾ ਛੱਡਿਆ ਕਿੰਨਾ ਕੁ ਟਾਈਮ ਲੱਗਿਆ ਫਿਲਮ ਨੂੰ ਬਣਾਉਣ 'ਚ ਅਤੇ ਅੰਦਰ ਹੁਣ ਅੰਦਰੋਂ ਕੀ ਫੀਲ ਹੋ ਰਿਹਾ ਜ਼ਿੰਦਗੀ ਸਫਲ ਲੱਗਦੀ ਹੈ ਹੁਣ ਤਾਂ ਹੁਣ ਕੋਈ ਚੱਕਰ ਹੀ ਨਹੀਂ ਹੁਣ ਚਾਹੇ ਅੱਗੇ ਕੁਛ ਹੋਵੇ ਨਾ ਹੋਵੇ ਓਕੇ ਸੈਟ ਡੈਬਿਊ ਜੋ ਕਰਨਾ ਚਾਹੁੰਦੇ ਸੀ ਜੋ ਮੀਲ ਪੱਥਰ ਰੱਖਣਾ ਚਾਹੁੰਦੇ ਸੀ ਉਹ ਰੱਖ ਦਿੱਤਾ ਮੀਲ ਪੱਥਰ ਦਾ ਤਾਂ ਪਤਾ ਨਹੀਂ ਪਰ ਖੁਸ਼ੀ ਆ ਹੁਣ ਬਸ ਆਪਣੇ ਤੁਸੀਂ ਫਿਲਮ ਦੇ ਵਿੱਚ ਬਹੁਤ ਮਤਲਬ ਇੱਕ ਬਹੁਤ ਵਜਨਦਾਰ ਕਰੈਕਟਰ ਨਿਭਾਇਆ ਇੱਕ ਇੱਕ ਲਾਈਫ 'ਚ ਆਉਣਾ ਫਿਰ ਇੱਕ ਉਸ ਤੋਂ ਬਾਅਦ ਜਾਣਾ ਫਿਰ ਇੱਕ ਨਵਾਂ ਸਟੈਪ ਲੈਣਾ ਹਾਊ ਯੂ ਫੀਲ ਟੂਡੇ ਆਈ ਐਮ ਫੀਲਿੰਗ ਵੈਰੀ ਹੈਪੀ ਮੈਂ ਵੀ ਮੈਂ ਫਸਟ ਟਾਈਮ ਹੀ ਦੇਖੀ ਅੱਜ ਸਾਰੀ ਫਿਲਮ ਕੰਪਲੀਟ ਹੋ ਕੇ ਅਤੇ ਇਟ ਇਜ਼ ਕਮੈਂਡੇਬਲ ਔਨ ਸਰਸ ਪਾਰਟ ਔਨ ਦੇਅਰ ਟੀਮਸ ਪਾਰਟ ਅਸੀਂ ਤਾਂ ਬਹੁਤ ਹੀ ਛੋਟੇ ਜਿਹੇ ਪਾਰਟ ਦੇ ਵਿੱਚ ਉਹਦੇ ਵਿੱਚ ਇਨਵੋਲਵ ਹੋਏ ਹਾਂ ਸਰ ਨੇ ਟੀਮ ਨੇ ਜੋ ਐਫਰਟਸ ਕੀਤੇ ਨੇ ਦੇ ਆਰ ਰੀਅਲੀ ਕਮੈਂਡੇਬਲ ਸੁਪਰ ਪ੍ਰਾਊਡ ਆਫ ਦੈਮ ਛੋਟਾ ਹਰਦੀਪ ਮਤਲਬ ਛੋਟੇ ਮਤਲਬ ਛੋਟਾ ਸਿਆ ਸੇਟ ਕਿੱਦਾਂ ਹੁਣ ਹਰਦੀਪ ਦੇ ਛੋਟੇ ਹੋਣ ਦਾ ਕਰੈਕਟਰ ਨਿਭਾਇਆ ਕਿੱਦਾਂ ਦਾ ਫੀਲ ਹੁੰਦਾ ਪਿਆ ਜੀ ਬਹੁਤ ਵਧੀਆ ਫੀਲ ਹੁੰਦਾ ਮਤਲਬ ਫਿਲਮ ਸੋਚਿਆ ਨਹੀਂ ਸੀਗਾ ਕਿ ਮਤਲਬ ਇੱਥੇ ਤੱਕ ਆਊਗੀ ਬਟ ਬਹੁਤ ਵਧੀਆ ਹਰਦੀਪ ਭਾਅ ਜੀ ਨੇ ਜਿੰਨੀ ਮਿਹਨਤ ਕੀਤੀ ਹੈ ਪੂਰੀ ਟੀਮ ਨੇ ਜਿੰਨੀ ਮਿਹਨਤ ਕੀਤੀ ਅੱਜ ਉਹਦਾ ਆਪਾਂ ਦੇਖਿਆ ਤਾਂ ਸਾਡੇ ਵੱਲ ਤਾਂ ਪਾਸ ਹੈ ਮੂਵੀ 100% ਮੂਵੀ ਪਾਸ ਹੈ 100% ਹਰਦੀਪ ਕੀ ਕਹਿਣਾ ਚਾਹੋਗੇ ਆਪਦੇ ਫੈਨਸ ਨੂੰ ਪਾਸ ਆ ਫਿਰ ਹੋਰ ਕੀ ਚਾਹੀਦਾ ਆਪਾਂ ਨੂੰ ਜਦ ਇਹਨੇ ਪਾਸ ਆਪਦੇ ਫੈਨਸ ਨੂੰ ਕੀ ਕਹਿਣਾ ਚਾਹੋ ਮੈਂ ਇਹੀ ਕਹੂੰਗਾ ਵੀ ਜੇ ਨਹੀਂ ਵੀ ਰਿਸਕ ਲੈਣਾ ਨਾ ਤਾਂ ਅੱਜ ਜਿੰਨੇ ਕੁ ਬੰਦੇ ਥੀਏਟਰਸ 'ਚ ਗਏ ਆ ਉਹਨਾਂ ਤੋਂ ਪੁੱਛ ਸਕਦੇ ਹੋ ਜੇ ਤੁਹਾਨੂੰ ਲੱਗਦਾ ਵੀ ਹਾਂ ਉਹ ਸਹੀ ਕਹਿੰਦੇ ਆ ਵੀ ਦੇਖਣੀ ਚਾਹੀਦੀ ਹੈ ਤਾਂ ਫਿਰ ਜ਼ਰੂਰ ਦੇਖਣ ਜਾਓ ਇਹ ਸਾਡੇ ਲਈ ਨਹੀਂ ਇਹ ਸਾਡੇ ਸਿਨੇਮੇ ਲਈ ਦੇਖਣ ਜਾਣੀ ਚਾਹੀਦੀ ਹੈ ਮਤਲਬ ਇੱਕ ਸਭ ਤੋਂ ਵੱਡਾ ਸਵਾਲ ਹੋਰ ਵੀ ਹੈ ਹਰਦੀਪ ਕਿ ਪੈਂਡੈਮਿਕ ਦਾ ਬਹੁਤ ਵੱਡਾ ਦੌਰ ਨਿਕਲ ਕੇ ਗਿਆ ਔਰ ਕਿਤੇ ਨਾ ਕਿਤੇ ਲੋਕਾਂ ਦੇ ਦਿਲ 'ਚ ਡਰ ਹੈ ਤੁਹਾਨੂੰ ਇਹ ਫੀਲ ਨਹੀਂ ਸੀ ਕਿ ਵੀ ਇਹ ਫਿਲਮ ਰਿਲੀਜ਼ ਹੋਏਗੀ ਉੱਪਰ ਨੀਚੇ ਕੁਛ ਵੀ ਹੋ ਸਕਦਾ ਅਸਲ 'ਚ ਕੀ ਆ ਕਿ ਨੋਰਮਲ ਕਦੇ ਵੀ ਨਹੀਂ ਹੁੰਦੀ ਜ਼ਿੰਦਗੀ ਆਪਣੀ ਆਪਣਾ ਨਜ਼ਰੀਆ ਹੋ ਜਾਂਦਾ ਜਦੋਂ ਆਪਣਾ ਨਜ਼ਰੀਆ ਨੋਰਮਲ ਹੋ ਜਾਂਦਾ ਆਪਾਂ ਕੰਮ ਵੀ ਨੋਰਮਲ ਕਰਦੇ ਹਾਂ ਜਦੋਂ ਚੈਲੰਜਸ ਹੁੰਦੇ ਆਪਾਂ ਕੰਮ ਵੀ ਜ਼ਿਆਦਾ ਵਧੀਆ ਕਰਦੇ ਹਾਂ ਮੈਨੂੰ ਪਰਸਨਲੀ ਜੋ ਲੱਗਦਾ ਉਹ ਰਿਜ਼ਲਟ ਜਿਹੜਾ ਜਾਂ ਆਊਟਪੁੱਟ ਜਿਹੜੀ ਆ ਉਹ ਸਮਝ ਲਓ ਵੀ ਵਹਾਅ ਦੇ ਓਪੋਜ਼ਿਟ ਤਰਕੇ ਤੁਸੀਂ ਕਿਤੇ ਪਹੁੰਚ ਸਕਦੇ ਹੋ ਨਾਲ ਦੀ ਫਾਈਨਲੀ ਇੱਕ ਸੈਟਅਪ ਕੰਪਲੀਟ ਹੋ ਚੁੱਕਿਆ ਹੈ ਫਿਲਮ ਰਿਲੀਜ਼ ਹੋ ਚੁੱਕੀ ਹੈ ਅਸੀਂ ਵੀ ਇਹ ਚਾਹਾਂਗੇ ਕਿ ਫਿਲਮ ਹਿੱਟ ਹੋਏ ਔਰ ਸੁਪਰ ਹਿੱਟ ਹੋਏ ਔਰ ਬੈਸਟ ਗੂਗਲ ਬਾਲੀਵੁੱਡ ਦੀ ਪੂਰੀ ਟੀਮ ਵੱਲੋਂ ਬੈਸਟ ਵਿਸ਼ੇਸ ਥੈਂਕ ਯੂ ਸੋ ਮਚ ਥੈਂਕ ਯੂ
ਫਿਲਮ ਦਾ ਪ੍ਰੀਮੀਅਰ ਹੋ ਚੁੱਕਿਆ ਤੇ ਮੇਰੇ ਨਾਲ ਮਹਿਤਾਬ ਵੀਰ ਮਹਿਤਾਬ ਤੁਸੀਂ ਸਟਾਰਟਿੰਗ ਦੇਖੀ ਫਿਲਮ ਦੀ ਇੰਟਰਵਲ ਦੇਖਿਆ ਐਂਡ ਦੇਖਿਆ ਜੀ ਕਿੱਦਾਂ ਦਾ ਫੀਲ ਕਰ ਰਹੇ ਹੋ ਜਦੋਂ ਫਿਲਮ ਸ਼ੁਰੂ ਹੋਈ ਸੀ ਨਾ ਉਦੋਂ ਹੀ ਮੈਨੂੰ ਖਿਆਲਾਤ ਸੀ ਵੀ ਜਿਵੇਂ ਅਸੀਂ ਗਾਣੇ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਉੱਦਾਂ ਹੀ ਅਸੀਂ ਫਿਲਮ ਨੂੰ ਵੀ ਦੇਵਾਂਗੇ ਕਿਉਂਕਿ ਗੱਲ ਹੀ ਬਹੁਤ ਅੱਛੀ ਹੈ ਯਾਰ ਤੁਸੀਂ ਲਾਈਫ ਦੇ ਵਿੱਚ ਕਿੱਦਾਂ ਆਪਾਂ ਮੋਟੀਵੇਟ ਹੋਣਾ ਹੈ ਔਰ ਕਿੱਦਾਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਤਾਰ ਚੜ੍ਹਾਵਾਉਂਦੇ ਉਹਨਾਂ ਨਾਲ ਲੜਨਾ ਔਰ ਜਿਹੜੀ ਬਿਮਾਰੀ ਦਾ ਜ਼ਿਕਰ ਕੀਤਾ ਉਹ ਤਾਂ ਸਾਡੇ ਕਹਿੰਦੇ ਹੁੰਦੇ ਵੀ ਬਿਮਾਰੀ ਦਾ ਨਾਮ ਹੀ ਲੈਣਾ ਬੜਾ ਮਾੜਾ ਹੈ ਅਸੀਂ ਤਾਂ ਲੈਂਦੇ ਹੀ ਨਹੀਂ ਔਰ ਇਹੋ ਜਿਹੇ ਮੈਸੇਜ ਐਡੇ ਵੱਡੇ ਸਿਨੇਮਾ ਦੇ ਰਾਹੀਂ ਜਾਣਾ ਬੜੀ ਵੱਡੀ ਗੱਲ ਆ ਔਰ ਬਾਈ ਨੂੰ ਔਰ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਵੀ ਉਹਨਾਂ ਨੇ ਇੱਦਾਂ ਦਾ ਇੱਕ ਟੌਪਿਕ ਵੀ ਚੁਣਿਆ ਔਰ ਉਹਨਾਂ ਨੇ ਬਖੂਬੀ ਉਹਨੂੰ ਨਿਭਾਇਆ ਵੀ ਔਰ ਇੱਕ ਕਰੈਕਟਰ ਦੇ ਲਈ ਉਹਨਾਂ ਨੇ ਇੰਨੀ ਮਿਹਨਤ ਕੀਤੀ ਯਾਰ ਐਜ਼ ਐਨ ਆਰਟਿਸਟ ਔਰ ਬੜੀ ਜ਼ਰੂਰੀ ਹੈ ਹਰ ਇੱਕ ਨੂੰ ਕਰਨਾ ਚਾਹੀਦਾ ਕਰੈਕਟਰ ਦੇ ਨਾਲ ਇਨਸਾਫ ਔਰ ਵੀਰੇ ਨੇ ਕੀਤਾ ਮੈਂ ਤਾਂ ਇਹ ਕਹੂੰਗਾ ਜੀ ਸਾਰੇ ਜਣੇ ਜ਼ਰੂਰ ਜਿੰਨੇ ਵੀ ਦੇਖ ਰਹੇ ਹੋ ਜ਼ਰੂਰ ਇੱਕ ਵਾਰੀ ਆ ਕੇ ਮੂਵੀ ਦੇਖੋ ਤੁਸੀਂ ਆਪਣੇ ਆਪ ਹੀ ਸਾਰਿਆਂ ਨੂੰ ਕਹਿਣਾ ਕਿ ਚਲੋ ਯਾਰ ਮੂਵੀ ਇੱਕ ਵਾਰੀ ਹੋਰ ਦੇਖ ਕੇ ਆਈਏ ਦੋ ਵਾਰੀ ਦੇਖੋ ਪੰਜ ਵਾਰੀ ਦੇਖੋ ਇਹੋ ਜਿਹੇ ਸਿਨੇਮੇ ਨੂੰ ਆਪਾਂ ਸਪੋਰਟ ਕਰੀਏ ਜਿੰਨੀ ਹੋ ਸਕਦੀ ਹੈ ਮੈਂ ਤਾਂ ਜਿੱਥੋਂ ਤੱਕ ਦੇਖਿਆ ਜਾਂਦਾ ਕਿ ਮਤਲਬ ਜਿੱਦਾਂ ਆਪਾਂ ਪ੍ਰੈਪਰੇਸ਼ਨ ਕਰਦੇ ਹਾਂ ਕਿਸੇ ਫਿਲਮ ਦੀ ਜਾਂ ਕਿਸੇ ਵੀ ਚੀਜ਼ ਦੀ ਤਾਂ ਬਹੁਤ ਟ੍ਰਾਂਸਫੋਰਮੇਸ਼ਨਸ ਕਰਨੀਆਂ ਪੈਂਦੀਆਂ ਨੇ ਕਦੇ ਮਤਲਬ ਤੁਸੀਂ ਇੱਦਾਂ ਦਾ ਕਦੇ ਆਪਦੇ ਉੱਪਰ ਮਤਲਬ ਐਕਸਪੈਰੀਮੈਂਟ ਕੀਤਾ ਕੀਤਾ ਨਹੀਂ ਪਰ ਮੈਂ ਚਾਹੁੰਦਾ ਕਿ ਕਰਾਂ ਮੇਰੀ ਮੇਰਾ ਡ੍ਰੀਮ ਹੈ ਕਿ ਮੈਂ ਇੱਦਾਂ ਦੀ ਮੂਵੀ ਜ਼ਰੂਰ ਕਰਾਂਗਾ ਔਰ ਪਰਮਾਤਮਾ ਕਰੇ ਅਸੀਂ ਜ਼ਰੂਰ ਇੱਦਾਂ ਦਾ ਸਬਜੈਕਟ ਬਣਾਵਾਂਗੇ ਜਿਹੜੇ ਸਾਡੇ ਯੰਗਸਟਰ ਨੇ ਜਿਹੜੇ ਸਾਨੂੰ ਫੋਲੋ ਕਰਦੇ ਆ ਉਹ ਦੇਖਣ ਅਤੇ ਉਹਨਾਂ ਨੂੰ ਇੱਕ ਸਟਰੋਂਗਲੀ ਉਹਨਾਂ ਨੂੰ ਉਤਸ਼ਾਹ ਉਹਨਾਂ ਦੇ ਦਿਲ ਦੇ ਵਿੱਚ ਭਰੇ ਔਰ ਜ਼ਰੂਰ ਕਰਾਂਗੇ ਕੋਸ਼ਿਸ਼ ਮਤਲਬ ਤੁਹਾਨੂੰ ਇਹ ਲੱਗਦਾ ਕਿ ਤੁਹਾਨੂੰ ਇੱਦਾਂ ਦਾ ਲੱਗਦਾ ਕਿ ਜਿੱਦਾਂ ਪੰਜਾਬ ਦੇ ਵਿੱਚ ਕਾਫੀ ਕਹਿੰਦੇ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਬਹੁਤ ਉਦਰ ਹੈ ਹਰਦੀਪ ਦੀ ਇਹ ਫਿਲਮ ਉਹਨਾਂ ਨੂੰ ਇੱਕ ਸਟਰੋਂਗ ਮੈਸੇਜ ਦੇ ਬੜਾ ਵਧੀਆ ਸਟਰੋਂਗ ਮੈਸੇਜ ਦਊਗੀ ਔਰ ਬੜਾ ਵੱਡਾ ਸੁਨੇਹਾ ਜਾਊਗਾ ਕਿ ਯਾਰ ਨਹੀਂ ਸਾਰੇ ਨਹੀਂ ਉੱਦਾਂ ਦੇ ਹੈਗੇ ਹੋਰ ਵੀ ਬੜਾ ਯੂਥ ਹੈ ਜਿਹੜਾ ਇੱਦਾਂ ਦੇ ਚੀਜ਼ਾਂ ਦੇ ਨਾਲ ਸੰਘਰਸ਼ ਕਰ ਰਿਹਾ ਔਰ ਸਪੋਰਟਸ ਤਾਂ ਚੀਜ਼ ਹੀ ਬੜੀ ਅਲਾਹੀ ਹੈ ਉੱਥੇ ਜਿਹੜਾ ਵੀ ਐਂਟਰ ਕਰਦਾ ਉਹਨੂੰ ਫਿਰ ਜ਼ਰੂਰ ਇੱਕ ਨਾ ਇੱਕ ਦਿਨ ਮੌਕਾ ਮਿਲਦਾ ਸਭ ਤੋਂ ਵੱਡੀ ਗੱਲ ਇਹ ਵੀ ਜਿੱਦਾਂ ਕਹਿੰਦੇ ਨੇ ਕਿ ਆਪਣੇ ਪੰਜਾਬ ਦੇ ਵਿੱਚ ਇੱਕ ਟ੍ਰੈਂਡ ਹੈ ਕਿ ਕਾਮੇਡੀ ਫਿਲਮਸ ਬਣਦੀਆਂ ਨੇ ਜਾਂ ਹੁਣ ਮਤਲਬ ਇੱਕ ਨਵਾਂ ਟ੍ਰੈਂਡ ਆਇਆ ਸੀ 80s ਦੀਆਂ ਫਿਲਮਾਂ 'ਤੇ ਜਾਣ ਲੱਗ ਗਏ ਦੁਬਾਰਾ ਕੀ ਪੰਜਾਬ ਦੇ ਪ੍ਰੋਡਿਊਸਰਸ ਨੂੰ ਜਾਂ ਪੰਜਾਬ ਦੇ ਐਕਟਰਸ ਨੂੰ ਜਿਹੜੀਆਂ ਰੀਅਲ ਫਿਲਮਸ ਦੇ ਉੱਪਰ ਵੀ ਜਾਣਾ ਚਾਹੀਦਾ ਬਿਲਕੁਲ ਜਾਣਾ ਚਾਹੀਦਾ ਆਪਾਂ ਬੋਲੀਵੁੱਡ 'ਚ ਦੇਖਦੇ ਹਾਂ ਮੈਂ ਜਦੋਂ ਅੰਧਾਧੁੰਦ ਫਿਲਮ ਦੇਖੀ ਸੀ ਔਰ ਮੈਨੂੰ ਬੜਾ ਲੱਗਿਆ ਸੀ ਕਿ ਯਾਰ ਸਾਨੂੰ ਵੀ ਇੱਦਾਂ ਦੀਆਂ ਫਿਲਮਾਂ ਬਣਾਉਣੀਆਂ ਚਾਹੀਦੀਆਂ ਔਰ ਪਹਿਲਾਂ ਵੀ ਬਣੀਆਂ ਨੇ ਹੁਣ ਵੀ ਬਣ ਰਹੀਆਂ ਨੇ ਪਰ ਹੋਰ ਬਣਨੀਆਂ ਚਾਹੀਦੀਆਂ ਨੇ ਸੋ ਕੋਸ਼ਿਸ਼ ਕਰੀਏ ਸਾਰੇ ਜਣੇ ਰਲ ਕੇ ਕਿ ਇੱਦਾਂ ਦੇ ਜਿਹੜੇ ਸੁਨੇਹੇ ਨੇ ਔਰ ਇੱਦਾਂ ਦੇ ਜਿਹੜੇ ਸਬਜੈਕਟ ਨੇ ਉਹਨਾਂ ਨੂੰ ਜ਼ਰੂਰ ਆਪਾਂ ਕਰੀਏ 500 ਕਿੰਨੇ ਸਟਾਰ ਦੇਣਾ ਚਾਹੋ ਮੈਂ ਤਾਂ 500 ਦਊਂਗਾ ਔਰ ਸਾਰਿਆਂ ਨੂੰ ਕਹੂੰਗਾ ਕਿ ਤੁਸੀਂ ਜ਼ਰੂਰ ਆ ਕੇ ਫਿਲਮ ਦੇਖੋ ਦੇਖਣ ਵਾਲੀ ਚੀਜ਼ ਹੈ ਥੈਂਕ ਯੂ ਸੋ ਮੱਚ ਮੇਰੇ ਨਾਲ ਨਹੀਂ ਸੋਲੇ ਪ੍ਰਭਾ ਜੀ ਫਿਲਮ ਦੇਖੀ ਕਿੱਦਾਂ ਦਾ ਫੀਲ ਕੀਤਾ ਮੋਟੀਵੇਸ਼ਨਲ ਫੀਲ ਕੀਤਾ ਬਸ ਮੈਨੂੰ ਇੱਦਾਂ ਲੱਗਦਾ ਤੁਹਾਡਾ ਗਾਣਾ ਵੀ ਹੈ ਫਿਲਮ ਦੇ ਵਿੱਚ ਅਤੇ ਮਤਲਬ ਇਸ ਤੋਂ ਪਹਿਲਾਂ ਬਹੁਤ ਸਾਰੀਆਂ ਪਿਕਚਰਸ 'ਤੇ ਤੁਸੀਂ ਆਉਂਦੇ ਵੀ ਹੋ ਪ੍ਰੀਮੀਅਰਸ ਦੇ ਵਿੱਚ ਬਹੁਤ ਪਹਿਲੀ ਗੱਲ ਤਾਂ ਬਹੁਤ ਘੱਟ ਪਕੜ 'ਚ ਆਉਂਦੇ ਹੋ ਪਹਿਲੀ ਵਾਰੀ ਪਕੜ ਜਾਇਓ ਮਸਲਾ ਵੀ ਤਾਂ ਫਿਲਮ ਦੇ ਅੰਦਰ ਇੰਨਾ ਮੋਟੀਵੇਸ਼ਨ ਜਿਹੜਾ ਕ੍ਰੀਏਟ ਕੀਤਾ ਗਿਆ ਉਸ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ ਦੇਖੋ ਇਹ ਬੜੀ ਹਿੰਮਤ ਵਾਲੀ ਗੱਲ ਹੈ ਸਭ ਤੋਂ ਪਹਿਲਾਂ ਇੱਦਾਂ ਦਾ ਕੋਨਸੈਪਟ ਇੰਨੇ ਕਮਰਸ਼ੀਅਲ ਦੌਰ ਦੇ ਵਿੱਚ ਤੁਸੀਂ ਵੀ ਆਲੇ ਦੁਆਲੇ ਚੱਲੀਆਂ ਜਾਂ ਚੱਲ ਰਹੀਆਂ ਫਿਲਮਾਂ ਨੂੰ ਦੇਖਦੇ ਹਾਂ ਆਪਾਂ ਉਹੀ ਹਾਸਾ ਠੱਠਾ ਸਾਰਾ ਕੁਝ ਇਹੋ ਜਿਹੀ ਫਿਲਮ ਬਾਰੇ ਸੋਚਣਾ ਸਭ ਤੋਂ ਪਹਿਲਾਂ ਕਿ ਇੱਕ ਮਤਲਬ ਸਲਿਊਟ ਵਾਲੀ ਗੱਲ ਹੁੰਦੀ ਹੈ ਜਦੋਂ ਆਪਾਂ ਡੇ 1 ਤੋਂ ਸ਼ੁਰੂ ਕਰਦੇ ਹਾਂ ਦੂਜੀ ਗੱਲ ਕਿ ਹੁਣ ਜਿਵੇਂ ਬਦਕਿਸਮਤੀ ਰਹੀ ਕਿ ਪਿਛਲੇ 2 ਸਾਲਾਂ ਤੋਂ ਸਾਡੇ ਥੀਏਟਰ ਸਾਡਾ ਸਿਨੇਮਾ ਬੰਦ ਪਿਆ ਸੀ ਸੋ ਉਹਨੂੰ ਸ਼ੁਰੂ ਇਹੋ ਜਿਹੀ ਫਿਲਮ ਨਾਲ ਕਰਨਾ ਉਹ ਉਸ ਤੋਂ ਵੱਡੀ ਗੱਲ ਹੈ ਮੈਨੂੰ ਲੱਗਦਾ ਕਿ ਇਹ ਬੜੀ ਵੱਡੀ ਪ੍ਰਾਪਤੀ 'ਚ ਗਿਣੀ ਜਾਣ ਵਾਲੀ ਚੀਜ਼ ਹੈ ਸੋ ਪਰਮਾਤਮਾ ਕਰੇ ਕਿ ਜਿੱਦਾਂ ਇਹ ਟੀਮ ਹਿੰਮਤ ਹੌਸਲੇ ਨਾਲ ਲੱਗੀ ਹੈ ਉਹਨਾਂ ਦਾ ਉਹਨਾਂ ਨੂੰ 200-300-400% ਰਿਜ਼ਲਟ ਮਿਲੇ ਤੁਸੀਂ ਆਲਮੋਸਟ ਜਿੰਨੇ ਵੀ ਗਾਣੇ ਗਾਉਂਦੇ ਹੋ ਹਾਰਟ ਟੱਚਿੰਗ ਗਾਉਂਦੇ ਹੋ ਔਰ ਤੁਹਾਡਾ ਜਿਹੜਾ ਇੱਕ ਜ਼ੋਨਰ ਹੈ ਉਹ ਇੱਕ ਅਲੱਗ ਹੀ ਜ਼ੋਨਰ ਹੈ ਪੰਜਾਬ ਦੇ ਵਿੱਚ ਮਤਲਬ ਉਸ ਜ਼ੋਨਰ ਦੇ ਅਕੋਰਡਿੰਗ ਕੀ ਪ੍ਰਭ ਬਾਏ ਹਾਰਟ ਸੋਚਦਾ ਕਿ ਇੱਦਾਂ ਦੀਆਂ ਫਿਲਮਾਂ ਅੱਗੇ ਬਣਨੀਆਂ ਚਾਹੀਦੀਆਂ ਜਿੱਥੇ ਇੱਕ ਪੰਜਾਬ ਦੇ ਵਿੱਚ ਟ੍ਰੈਂਡ ਹੈ ਕਿ ਕਾਮੇਡੀ ਆ 80s ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਇਹਦੇ ਨਾਲ ਸਭ ਤੋਂ ਪਹਿਲਾਂ ਮੈਨੂੰ ਇੱਦਾਂ ਲੱਗਦਾ ਕਿ ਮੇਰੀ ਸਿੰਗਿੰਗ ਦਾ ਕੋਈ ਖਾਸ ਰਿਲੇਸ਼ਨ ਨਹੀਂ ਹੈ ਜਦੋਂ ਮੈਂ ਐਜ਼ ਐਨ ਸਿਨੇਮਾ ਲਵਰ ਜਾਂ ਮੈਂ ਜਦੋਂ ਥੀਏਟਰ ਨੂੰ ਦੇਖਦਾ ਕਿਉਂਕਿ ਆਪਾਂ ਸਾਰੀ ਨੋਟ ਜਸਟ ਮੀ ਆਪਾਂ ਸਾਰੀ ਬੋਲੀਵੁੱਡ ਫਿਲਮਾਂ ਦੇਖਦੇ ਹਾਂ ਮੈਂ ਹਾਲੀਵੁੱਡ ਨਹੀਂ ਦੇਖਦਾ ਪਰ ਮੈਂ ਬੋਲੀਵੁੱਡ ਦੇਖਦਾ ਉਹਦੇ ਵਿੱਚ ਹਰੇਕ ਤਰ੍ਹਾਂ ਦੀ ਫਿਲਮ ਨੂੰ ਦੇਖਦੇ ਹਾਂ ਉਹਦੇ ਵਿੱਚ ਆਪਾਂ ਕਾਮੇਡੀ ਵੀ ਦੇਖਦੇ ਹਾਂ ਇੰਸਪੀਰੇਸ਼ਨਲ ਵੀ ਦੇਖਦੇ ਹਾਂ ਸਾਰਾ ਕੁਝ ਦੇਖਦੇ ਹਾਂ ਕਦੇ ਕਦੇ ਮਹਿਸੂਸ ਹੁੰਦਾ ਕਿ ਪੰਜਾਬ 'ਚ ਉਸ ਲੈਵਲ ਦੀਆਂ ਘੱਟ ਬਣ ਰਹੀਆਂ ਨੇ ਫਿਲਮਾਂ ਉਸ ਥੋਟ ਦੀਆਂ ਜਿਵੇਂ ਹੁਣ ਤੁਨਕਾ ਆ ਪਰ ਇਹ ਬੜੀ ਵੱਡੀ ਮੈਂ ਇਹਨੂੰ ਸੈਲਫ ਕਹੂੰਗਾ ਕਿ ਹੁਣ ਸੈਲਫ ਵੱਜ ਗਈ ਹੈ
तो सारे नू बेनती कि इनू प्यार दोगे तो अगे यह मोटिवेशनल फिल्म जरूर बनगियां। एंड इस करके नहीं हुण तक बन रही सी क्योंकि पता लगता मेरे मैं प्रैक्टिकली अपने गाणियां नाल गल करां तो मेरे गाणियां नू कमर्शियल नू उन्ना प्यार मिलता, धार्मिक गाने नू उन्ना प्यार नहीं मिलता, है ना। वो चलो मेरी अपनी रूह हुंदी है कि मैं करदा, पर स्टिल वो सेम प्लॉट प्लेटफॉर्म ते वो पिया, सेम प्लेटफॉर्म ते वो पिया, है ना। पर ये फर्क है, वो हुण फर्क क्यों है मैनू ये गल समझ नहीं आती, पर ठीक है जिदा भी है, किसी नू तो हिम्मत करनी पैनी है। सो हरदीप ने की, मतलब 2 साल बाद सिनेमा खुले ने हो जी, मतलब ए थानू नहीं लगदा एक रिस्क हो सकदा सी? रिस्क लेना ही पैना सी जी, ये तो किसी नू लेना पैना सी। एंड देखो तुसी कैसी कमाल दी गल है, थॉट देखो कि 2 साल बाद फिल्म थिएटर खुल रहे ने, एंड सब तो पहला इंस्पिरेशनल फिल्म लग रही है। सो मैनू लगता कि 200% चंगे रिजल्ट आउणगे, क्योंकि एक होर गल है कि असी लोग वैसे भी बहुत नैगेटिव होए हुए हैं कोविड नू, करोना नू लैके सारा कुछ। सो ये दोनों चीज़ा दोनों पासे ही काम करेगी, एक तो एज एन फिल्म एज एन इंडस्ट्री नू बहुत हैल्प करेगी, दूजी ये लोगों के मन च भी एक पॉजिटिव चीज़ नू लैके आएगी। रब गिल ते जानी दा मिक्सचर बॉलीवुड कद देखने नू मिल सकता है? मैं चाहे कि थोड़ी बहुत लंबी चौड़ी सिटिंग्स हो रही ने। जी हाँ जी, सिटिंग्स चलदियाँ रहिंदियाँ। मैनू थोड़ी जी मेरी प्रॉब्लम आ कि मैं एक वैसे स्लो हाँ काम करन च, मैनू गाने घट पसंद आते हैं। सो मैं तो बह ही सकता जी, जिदन कुछ पसंद आ गया अपना ही इंटरनेट पर पा देना, आप घर रखना जी। एक थोड़ी भी एक फिल्म तैयार पी है रिलीज़ होने, तो मतलब वो कदों तक थिएटर्स देखी जा सकती है? मैनू हजे कोई पता नहीं होता। मैनू देखो मेरी पहली फिल्म सी, मैनू मैं कहना सब तो ज़्यादा चा सी फिल्म का, मैं बहुत भंगड़े पाए ने जो डन हुई है, देखी है मैं। पर हुण कोविड करके आपां किसी नू दोष नहीं दे सकते, पर मैं बहुत एक्साइटेड हाँ, शायद मैनू देखण सुनण वाले भी होणगे। जदों भी कुछ फाइनल होगा मैं पा देना इंटरनेट दे जी। मैं तो नैक्सट फिल्म कोई प्रिपेयर हुई नहीं हजे, मैं वो वेट कर रहा, मैं चाहना कि सारे पहला उन्हें देख, उस तो बाद देखांगे अगला स्टेप की करना। थैंक यू सो मच ब्रो, थैंक्स अ लॉट फॉर गिविंग टाइम, थैंक यू। मेरे वालों, मेरी सारी टीम वालों, पुणका धमका की सारी टीम वालों, आई जी स्टूडियो वालों, PTC ग्लो मूवीज़ वालों, सारे वालों थोड़ा फिर तो बहुत बहुत शुक्रिया जी। तुम इंटरवल तक साढ़े नाल रहे हो, तो हूँ मैं समझता भी जो इंटरवल तो लैके एंड तक भी तुम साढ़े नाल रहोगे, तो अगे भी साढ़े नाल जरूर रहोगे। थैंक यू सो मच जी, शुक्रिया। हाँ जी, मैं प्रिया नूं कहूँगा कि 2 शब्द तुसीं कह दिओ। बस जी, मैं तो सारिया का थैंक्स करती हूँ कि तुसीं इन्नी सारी सपोर्ट की, और इदा दी फिल्म आनी चाहिए। थैंक यू सो मच जी। थैंक यू जी सारे का इतने आने वधिया तरीके देखी, बट इंटरवल तो बाद हुण जिहड़ी मूवी का जिहड़ा स्टोरी लाइन आ बिल्कुल चेंज हुंदी आ, ते हुण तुसीं एक मूवी दे जिहड़ा तुसीं नवे तरीके, मतलब जिहड़ी तुसीं इमेजिन नहीं सी कीती, जो चीज़ हजे आम के रखी हुई है हुण इंटरवल तो बाद ही। सारिआं दा बहुत बहुत शुक्रिया इत्थे आउण लई, सानूं सपोर्ट करन लई। ये साढ़े लिए बहुत खास दिन है, तो तुम सारे ये शामिल हुए हो, तो दिलों इस चीज़ की प्रशंसा कर रहे हो, सानू इस चीज़ की बहुत खुशी है, तो अगे भी साथ बना के रखियो, बस असं यही उम्मीद करते हैं। धन्यवाद।